अस्सलाम वालेकुम, की हाल चाल है ताडा? ठीक ठाक हो तुसी सारे? कैसी तबीयत है ताडी सारिया दी? अल्लाह करे तुसी सारे हंसते रवो ते वास्ते रवो। ते मैं एक मौसमियात तुहानू नालों नाल दसदा रहिंदा। मौसम दी सूरत हाल शदीद ठंड है और बैठे हाँ जी हीटिंग, ऐ देखो हीटिंग चलती पई है, गर्म होया इस वेले, पर वेखिए उसके बावजूद भी फिर अंदर स्वैटर भी पाने पै रहे ने, सॉक्स भी पाए ने, सारिया चीज़ा पा के बैठे हाँ। फिर सर्दी का जरा थोड़ा जहा मुकाबला कर पा रहे हैं, बहुत ठंडक है। तो पर अल्लाह ताला ने इंसानों को इन्नी अकल दिती है कि वो इंतजाम भी वह कर लेंगे ने फिर बचण के। बहरहाल चलो, यह तो हम मौसमिया का हाल तुम दस दिता, हूँ असी नायाब जमानिया वाल आ जाने। नायाब जमाने दी बहुत सारिया चीज़ा या तो गवाच गई ने तो या फिर इन घट हो गई ने कि वह फिर कभी कभी नज़र आदियां ने। ज़्यादातर चीज़ा गुआचिया ने, पर जे नहीं गुआचिया उन्होंने थोड़ी जी अपनी फिर शक्ल वटाई है, तो शक्ल नहीं वटाई तो फिर बहुत कितने घट रह गई ने। बहरहाल जो नायाब जमाने के हवाले के नाल हुंदा सी कि धोबी जड़े हुंदे सन कि धोबी कपड़े लैके जाते सन और कपड़े धोते सन, वह बड़ी नायाब चीज़ हो गई। हूँ मैं कभी धोबी नहीं देखे कि वह या तो पैदल आते सन इस तरह गठा चुकिया हुई जिस घर से भी आना तो वह गठ चुक के लैके जानी, नहीं तो फिर वह ज़्यादातर गधा गाड़ी के उपर आते सन। गधा गाड़ी होंगी सी वो तो फिर पन्ना सब के घर लैनिया जिस जिस घर चो लगे होंगे सन। साढ़े घर तो खैर कभी धोबी नहीं आया सी, असी घर ही अपने खुद ही कपड़े धोने होंगे सर, पर साढ़े इतफाक नाल साढ़े मुहल्ले धोबी रेंदे सन, उन्होंने पट्ठी सी और धोते होंगे सन, तो असी लंघते वढ़ते वो फिर देखते होंगे स कि पट्ठी पाई होंगी सी और फिर उत्ते उन्होंने ढक्कण जहा रख के चाचा जी असी उन्होंने कहने स, उन्होंने फिर वह पट्ठी ताणी, फिर उन्होंने कपड़े इस तरह पटक पटक के पटक पटक के कपड़े मार मार के पत्थर जहा हों से उत्ते धोबी पटका मारना, कहते धोबी पटका मारते सन। असी बड़ा देखना हैरान हो के, तो फिर उन्होंने निचोड़ निचोड़ के सहरे इन्नी उन्होंने सेन च तारा होंदिया सन, वह तारा के उपर कपड़े फरोल देंदे सन, फिर सारे सुकते सन, फिर वो इस्त्री करते होने ने। लेकिन वह असी फिर आँदे जाते वो देखने जरूर होने स कि बई कि मुशक्कत का भी काम है और कि ऐसा काम है कि जड़ा कि कहते हैं मुश्किल है, आसान काम नहीं है कि बंदा कवे कि इन्ने कपड़े धोने फिर पट्ठी ताणी करनी चिट्टे कपड़े फिर उन्होंने अच्छी तरह साफ करना। लोग ज़्यादातर सफेद कपड़िया वास्ते जरूर देते होंगे सन कि पट्ठी चढ़ जाने कपड़े जरा साफ हो जाते, पट्ठी चढ़वाते होंगे सन चिट्टे जोड़े जरूर धोबी को दिते जाते सन, फिर कलफ ला के इस्त्री करके तारे खिदमत पेश कर देंगे सन। तो काफ़ी सारे लोग उदों तो आते सन, हूँ भी हो गए जरूर, पर उस तरह जो गली मुहल्लिया आते सन ना बहुत, उस तरह मैं हूँ नहीं कभी देखिया कि जिस तरह गलिया मुहल्लिया आके कट्ठे लोगों के घर चू करके लैके जाते सन, क्योंकि साढ़े अपने मुहल्ले तो भी फिर वो उन्होंने डैथ हो गई और उन्होंने बच्चों ने अगों फिर वो सिलसिला बंद हो गया, तो वो चाचा जड़ा सी चाचा अल्लाह ताला उन्होंने जन्नत नसीब करे, मैं छोटी होंगी सा उन्होंने दरवाजे तो अगों जदों जाना ना उन्होंने पता नहीं कितने बैठे होंगे सन, मैनू नहीं पता भाई वो कितने बैठे, उन्होंने एकदम निकल के आके मैं फड़ लेना, तो वह मैं डरना उन्होंने मेरे हाथ नहीं जोर दी फड़ लेने, तो कहना मैं गाना सुना फिर तेनों मैं छड़ना भी नहीं, तो तेनों नहीं छड़ना। तो मैनू फिर इन्ना मैं कहना चाचा मेरी बाँह छड़ दे, चाचा मेरी बाँह छड़ दे, चाचा इन्नी मजबूती ना बाँह फड़ दे सन कि वह फिर छुड़ाने मुश्किल होंगी सी, फिर चाचे को गाना सुनाना, चाचे ने कहना जा भाई हूँ तू चली जा, तो चाचे ने कहना मैं वो वाला गाना सुना, मेरा माही आया बल्ले तो आया मैं एक पेंडू दी धी, तो मैं कहना हाँ हाँ मैं एक पेंडू दी धी, मेरा माही बल्ले तो आया मैं एक पेंडू दी धी, मैं कह के जान छुड़ा के चाचे को चली जाने। तो चाचे जदों मैं उन्होंने घर की अगों की गुजर नहीं सर, उस तो अगला घर मेरे फुफो का सी, तो वह फिर मैं जरूर ऐसा करके देखनी होनी सी कि तो चाचा निकल के ना आ जाए, तो सारे मोहल्ले के बच्चों ने उन्होंने नाम पाया सी चाचा टींडा, अल्लाह माफ़ी, बस उन्होंने असी एक बच्चिया ने पता नहीं किन्ने पा दिता सी ना, तो सारे महल्ले च मशहूर हो गए। मैंने वाकई मैं तुम्हें सही कह रही हाँ कि मैं उन्होंने नाँ नहीं पता, क्योंकि पूरे मोहल्ले चाचा टींडे के नाँ से मशहूर सन,
ਤੇ ਚਾਚਾ ਟੀਂਡਾ ਜਿਹੜਾ ਸੀ ਉਹ ਫਿਰ ਅਸੀਂ ਇਸ ਤਰ੍ਹਾਂ ਬਚਪਨ 'ਚੋਂ ਦੇਖਿਆ। ਫਿਰ ਉਹ ਯਾਦਾਂ ਜਿਹੜੀਆਂ ਨੇ ਮਹਿਫੂਜ਼ ਨੇ ਕਿ ਉਹ ਕੱਪੜੇ ਧੋਂਦੇ ਸਨ ਇਸ ਤਰ੍ਹਾਂ, ਔਰ ਇਤਫਾਕ ਕੇ ਉਹਨਾਂ ਦੇ ਘਰ ਹੀ ਅਸੀਂ ਕੁਰਾਨ ਪਾਕ ਪੜ੍ਹਨ ਜਾਂਦੇ ਹੁੰਦੇ ਸਾਂ ਕਿ ਉਹਨਾਂ ਦੇ ਘਰ ਹੀ ਅਸੀਂ ਕੁਰਾਨ ਪਾਕ, ਇਸ ਤੋਂ ਘਰ 'ਚ ਵੀ ਆਉਣਾ ਜਾਣਾ ਸਾਡਾ ਬਹੁਤ ਸੀ। ਉਹਨਾਂ ਦੀ ਬੇਟੀ ਸਾਨੂੰ ਸਾਰੇ ਮਹੱਲੇ ਦੇ ਬੱਚੀਆਂ ਨੂੰ ਸਪੈਸ਼ਲੀ ਬੱਚੀਆਂ ਉਹ ਉਹਨਾਂ ਨੂੰ ਬਾਜੀ ਅਸੀਂ ਕਹਿੰਦੇ ਸਾਂ, ਉਹਨਾਂ ਨੇ ਸਾਰੇ ਬੱਚਿਆਂ ਨੂੰ ਕੁਰਾਨ ਪਾਕ ਪੜ੍ਹਾਉਣਾ ਤਾਂ ਅਸੀਂ ਜਾ ਕੇ ਉਹ ਸਬਕ ਪੜ੍ਹਨਾ ਇਸ ਤਰ੍ਹਾਂ ਹਿਲ ਹਿਲ ਕੇ ਇਸ ਤਰ੍ਹਾਂ ਕਰਕੇ ਸਬਕ ਯਾਦ ਕਰਨੇ ਹੁੰਦੇ ਸਾਂ ਕਿ ਵੀ ਹਿਲਣਾ ਜ਼ਰੂਰ ਹੈ ਬਾਈ, ਸਬਕ ਯਾਦ ਕਰਨਾ। ਵੈਸੇ ਹੀ ਬਹਿ ਕੇ ਪੜ੍ਹ ਲਓ, ਪਤਾ ਨਹੀਂ ਬੱਚਿਆਂ ਨੂੰ ਕੀ ਆਦਤ ਹੁੰਦੀ ਹਿਲਣ ਦੀ, ਪਰ ਅਸੀਂ ਉਹਨਾਂ ਦੀ ਸਿਹਨ ਵਿੱਚ ਬੈਠ ਕੇ ਚਾਚੇ ਨੇ ਕੱਪੜੇ ਧੋਂਦੇ ਹੋਣਾ ਜਾਂ ਸੁਕਾਉਂਦੇ ਹੋਣਾ ਆਪਣਾ ਕੰਮ, ਅਤੇ ਅਸੀਂ ਫਿਰ ਸ਼ਾਮ ਨੂੰ ਅਸਰਕ ਦੇ ਟਾਈਮ 'ਤੇ ਜਾਂਦੇ ਸਾਂ। ਉਹਨਾਂ ਦੀ ਬੇਟੀ ਸਾਨੂੰ ਸਾਰੀ ਬੱਚਿਆਂ ਨੂੰ ਸਪਾਰਾ ਪੜ੍ਹਾਉਂਦੇ ਸਨ। ਅਤੇ ਇਸ ਤੋਂ ਉਸ ਘਰ 'ਚ ਸਾਡਾ ਬਿਲਕੁਲ ਆਪਣਾ ਇਸ ਤਰ੍ਹਾਂ ਆਉਣਾ ਜਾਣਾ ਸੀ ਕਿ ਜਿਵੇਂ ਆਪਣੇ ਘਰ ਦੇ ਹੀ ਅਸੀਂ ਫਰਦ ਹੁੰਦੇ ਹਾਂ। ਅਤੇ ਉਹ ਮੇਰੇ ਬਚਪਨ ਦੀਆਂ ਯਾਦਾਂ ਸਨ। ਉਸ ਤੋਂ ਬਾਅਦ ਫਿਰ ਜਦੋਂ ਮੇਰੀ ਸ਼ਾਦੀ ਹੋਈ, ਉਸ ਮੈਂ ਜਿਸ ਜਗ੍ਹਾ 'ਤੇ ਕਈ ਜਗ੍ਹਾ 'ਤੇ ਸ਼ਿਫਟਿੰਗ ਕਰਕੇ ਫਾਈਨਲੀ ਇੱਕ ਜਗ੍ਹਾ ਅਸੀਂ ਜਾ ਕੇ ਜਿੱਥੇ ਆਪਣਾ ਘਰ ਖਰੀਦਿਆ, ਪਹਿਲੇ ਤਾਂ ਅਸੀਂ ਕਿਰਾਏ 'ਤੇ ਰਹੇ, ਫਿਰ ਜਦੋਂ ਅਸੀਂ ਆਪਣਾ ਘਰ ਖਰੀਦਿਆ ਸਾਡੇ ਮੁਹੱਲੇ ਵਿੱਚ ਵੀ ਆਉਂਦੇ ਹੁੰਦੇ ਸਨ ਉਹ ਧੋਬੀ, ਅਤੇ ਉਹਨੂੰ ਵੀ ਚਾਚਾ ਹੀ ਕਹਿੰਦੇ ਸਨ ਸਾਰੇ, ਧੋਬੀ ਚਾਚਾ। ਅਤੇ ਧੋਬੀ ਚਾਚਾ ਆਉਂਦੇ ਸਨ, ਬੜੇ ਵਿਚਾਰੇ ਮਿਹਨਤ ਕਰਦੇ ਸਨ, ਕਦੀ ਕਦੀ ਉਹਨਾਂ ਦਾ ਬੇਟਾ ਵੀ ਨਾਲ ਆਉਂਦਾ ਸੀ। ਉਹ ਧੋਬੀ ਚਾਚਾ ਨੇ ਇੰਨੀਆਂ ਪੰਡਾਂ ਰੱਖੀਆਂ ਹੁੰਦੀਆਂ ਸਨ ਪਿੱਛੇ ਖੋਤਾ ਗੱਡੀ ਦੇ ਪਿੱਛੇ, ਅਤੇ ਉਹ ਫਿਰ ਸਾਰਿਆਂ ਦੇ ਘਰਾਂ 'ਚ ਆ ਕੇ, ਅਤੇ ਉਹ ਫਿਰ ਕੋਲਰ ਦੇ ਉੱਪਰ ਇੱਕ ਕਾਲੇ ਜਿਹੇ ਕੋਲਰ ਦੇ ਪਿਛਲਾ ਪਾਸਾ ਜਿਹੜਾ ਹੁੰਦਾ ਹੈ ਨਾ, ਉਹਦੇ ਪਿਛਲੇ ਪਾਸੇ ਅਸਾਂ ਕਰਕੇ ਉਹ ਨੰਬਰ ਲਿਖਿਆ ਹੁੰਦਾ ਸੀ ਉਹਨਾਂ ਨੇ, ਜਾਂ ਨਾਂ ਜਾਂ ਨੰਬਰ ਕਿ ਫਲਾਂ ਘਰ ਦੇ ਬੰਦੇ ਦਾ ਨਾਂ ਵੀ, ਫਿਰ ਸਾਰੇ ਕਾਲਰਾਂ ਦੇ ਪਿੱਛੇ ਉਹੀ ਨਾਂ। ਉਹ ਸਿਆਹੀ ਜੀ ਅਸੀਂ ਹੁੰਦੀ ਸੀ, ਮਿੱਟਦੀ ਨਹੀਂ ਸੀ ਫਿਰ ਧੋਣ ਦੇ ਨਾਲ ਵੀ, ਕਿ ਉਹਨਾਂ ਨੂੰ ਨਿਸ਼ਾਨੀ ਰਹਿੰਦੀ ਸੀ ਕਿ ਇਸ ਤਰ੍ਹਾਂ ਅਸੀਂ ਕੱਪੜਾ ਫਲਾਣੇ ਦੇ ਘਰ ਦਾ ਆਵੇ, ਅਤੇ ਉਹ ਫਿਰ ਉੱਥੇ ਉਹਨਾਂ ਦੇ ਘਰ ਪਹੁੰਚਾਉਂਦੇ ਸਨ। ਉਹ ਫਿਰ ਮੇਰੇ ਪੜੋਸ ਵਾਲੇ ਘਰ 'ਚ ਉਹ ਆਉਂਦੇ ਸਨ। ਉਹ ਇਤਫਾਕ ਹੈ ਕਿ ਜਦੋਂ ਕਦੀ ਮੈਂ ਜਾਣਾ ਅਤੇ ਉਹਨਾਂ ਨਾਲ ਮੁਲਾਕਾਤ ਹੋਣੀ, ਧੋਬੀ ਚਾਚਾ ਨੇ ਆਪਣੇ ਲੱਗੇ ਹੋਣਾ ਕੱਪੜੇ ਗਿਣਨ ਵਾਸਤੇ, ਕਿ ਇੰਨੇ ਕੱਪੜੇ ਨੇ, ਇੰਨੀਆਂ ਕਮੀਜ਼ਾਂ ਨੇ, ਇੰਨੀਆਂ ਸ਼ਲਵਾਰਾਂ ਨੇ, ਉਹ ਸਾ ਢੇਰ ਪੂਰਾ ਕਮਰੇ 'ਚ ਲਾਇਆ ਹੁੰਦਾ ਸੀ। ਉਹ ਫਿਰ ਗਿਣ ਕੇ ਕੱਪੜੇ ਲੈ ਕੇ ਜਾਂਦੇ ਸਨ ਕਿ ਬਈ ਇਹਨੇ 70 ਕੱਪੜੇ ਲੈ ਕੇ ਚੱਲੇ ਆ, 50 ਲੈ ਕੇ ਚੱਲੇ ਆ, 60 ਲੈ ਕੇ, ਜਿੰਨੇ ਵੀ ਉਹ ਹੁੰਦੇ ਸਨ। ਫਿਰ ਉਹ ਘਰ ਵਾਲੇ, ਫਿਰ ਉਹ ਜਿਹੜੇ ਮੇਰੇ ਪੜੋਸ 'ਚ ਰਹਿੰਦੇ ਸਨ ਭਾਬੀ, ਉਹ ਲਿਖ ਲੈਂਦੇ ਸਨ ਡਾਇਰੀ ਦੇ ਉੱਪਰ ਕਿ ਬਈ ਇੰਨੀਆਂ ਸ਼ਲਵਾਰਾਂ ਨੇ, ਇੰਨੇ ਕੱਪੜੇ ਨੇ, ਇੰਨੇ ਸੂਟ ਰਹੇ, ਜੋ ਜੋ ਉਹਨਾਂ ਦਾ ਹਿਸਾਬ ਕਿਤਾਬ ਹੁੰਦਾ ਸੀ। ਉਹ ਫਿਰ ਚਾਚਾ ਪੰਡ ਉਹ ਸਾਰੇ ਕੱਪੜੇ ਫਿਰ ਇਕੱਠੇ ਕਰਦੇ ਸਨ, ਪੰਡ 'ਚ ਬੰਨਦੇ ਸਨ, ਅਤੇ ਫਿਰ ਚਾਚੇ ਨੇ ਜਾ ਕੇ ਉਹ ਪੰਡ ਰੱਖ ਦੇਣੀ ਬਾਹਰ, ਜਿਹੜੇ ਖੋਤਾ ਗੱਡੀ ਖੜੀ ਹੁੰਦੀ ਸੀ ਨਾ, ਖੋਤਾ ਰੇੜੀ ਜਿਹਨੂੰ ਕਹਿੰਦੇ ਨੇ, ਉਹਦੇ ਉੱਤੇ ਉਹ ਤਾਂ ਹੋਰ ਪੱਡਾਂ ਵੀ ਪਈਆਂ ਹੁੰਦੀਆਂ ਸਨ। ਫਿਰ ਚਾਚੇ ਨੇ ਆਪਣਾ ਡੰਡਾ ਫੜਨਾ ਅਤੇ ਖੋਤੇ ਨੂੰ ਰੇੜ ਦੇ ਲੈ ਜਾਣਾ, ਅਤੇ ਆਪਣੇ ਸਾਰੇ ਆਪਣੀ ਜਗ੍ਹਾ 'ਤੇ ਜਾਂਦੇ ਸਨ। ਉਹਦੀ ਜਗ੍ਹਾ 'ਤੇ ਮੈਂ ਦੇਖੀ ਨਹੀਂ ਕਿ ਉਹ ਕਿੱਥੇ ਰਹਿੰਦੇ ਸਨ, ਲੇਕਿਨ ਜਦੋਂ ਲੈ ਕੇ ਆਉਂਦੇ ਸਨ ਅਤੇ ਜਿੱਦਣ ਛੱਡਣ ਆਉਂਦੇ ਸਨ ਕੱਪੜੇ, ਫਿਰ ਜਦੋਂ ਲੈ ਕੇ ਵੀ ਆਉਣਾ, ਪਹਿਲੇ ਉਹਨਾਂ ਨੇ ਕੱਪੜੇ ਦੇ ਜਾਣੇ, ਅਤੇ ਦੂਸਰੇ ਜਿਹੜੇ ਹਫ਼ਤੇ ਭਰਦੇ ਹੁੰਦੇ ਸਨ ਇਕੱਠੇ ਕੀਤੇ ਹੋਏ, ਉਹ ਲੈ ਜਾਣੇ। ਅਕਸਰ ਮੇਰਾ ਉਹਨਾਂ ਦਾ ਸਾਹਮਣਾ ਹੁੰਦਾ ਸੀ, ਅਤੇ ਉਹ ਫਿਰ ਇਸ ਤਰ੍ਹਾਂ ਉਹਨਾਂ ਨੇ ਕੱਪੜੇ ਇਸਤਰੀ ਕੀਤੇ ਫੜੇ ਹੁੰਦੇ ਸਨ ਬੜੇ ਧਿਆਨ ਦੇ ਨਾਲ, ਉਹ ਫਿਰ ਆ ਕੇ ਅਗਲਿਆਂ ਨੂੰ ਪੇਸ਼ ਕਰ ਦਿੰਦੇ ਸਨ, ਅਤੇ ਨਵੇਂ ਜਿਹੜੇ ਨਾ ਧੋਣ ਵਾਲੇ ਉਹ ਫਿਰ ਇਕੱਠੇ ਕਰਕੇ ਉਸੇ ਤਰ੍ਹਾਂ ਗਿਣਤੀ ਕਰਕੇ ਅਤੇ ਉਸੇ ਕਰਕੇ ਲੈ ਜਾਂਦੇ ਸਨ। ਅਤੇ ਉਹ ਫਿਰ ਕਿਉਂਕਿ ਸਾਡੇ ਘਰ 'ਤੇ ਮੈਂ ਇਤਫਾਕ ਹੀ ਜ਼ਿੰਦਗੀ 'ਚ ਇਤਫਾਕ ਇਹ ਹੈ ਕਿ ਅਸੀਂ ਕਦੇ ਧੋਬੀ ਕੋਲੋਂ ਕੱਪੜਾ ਨਹੀਂ ਧੋਆਇਆ। ਇਤਫਾਕ ਐਸਾ ਹੋ ਗਿਆ, ਘਰ 'ਚ ਹੀ ਧੋਲਦੇ ਨੇ, ਪਹਿਲੇ ਵੀ ਹੱਥ ਨਾਲ ਹੀ ਧੋਲਦੇ ਸਨ, ਫਿਰ ਮਸ਼ੀਨ ਆ ਗਈ, ਪਰ ਕਦੀ ਧੋਬੀ ਕੋਲੋਂ ਨਹੀਂ ਇਸ ਤਰ੍ਹਾਂ ਧੋਆਇਆ। ਪਰ ਮੈਂ ਦੇਖਣੀ ਜ਼ਰੂਰ ਹੋਣੀ ਸਾਂ, ਕਿਉਂਕਿ ਤੁਹਾਨੂੰ ਦੱਸਿਆ ਸਾਡੇ ਮੁਹੱਲੇ ਵੀ ਸੀ, ਔਰ ਫਿਰ ਜੋ ਮੇਰੀ ਸ਼ਾਦੀ ਤੋਂ ਬਾਅਦ ਵੀ ਉਸ ਮੁਹੱਲੇ 'ਚ ਖੋਤਾ ਗੱਡੀ 'ਚ ਆਉਂਦੇ ਹੁੰਦੇ ਸਨ। ਪਰ ਹੁਣ ਮੈਂ ਉਸ ਮੁਹੱਲੇ 'ਚ ਵੀ, ਫਿਰ ਮੈਂ ਜਦੋਂ ਕੁਛ ਅਰਸਾ ਰਹੀ ਹਾਂ ਜਾਂਦੇ ਹਾਂ, ਜਦੋਂ ਅਸੀਂ ਹੈਦਰਾਬਾਦ, ਉਹ ਕਦੀ ਧੋਬੀ ਚਾਚਾ ਨਜ਼ਰ ਨਹੀਂ ਆਏ, ਉਹਨਾਂ ਦੀ ਖੋਤਾ ਰੇੜੀ ਪਤਾ ਨਹੀਂ ਕਿੱਥੇ ਗਈ, ਪਤਾ ਨਹੀਂ ਉਹ ਹੈਗੇ ਵੀ ਨੇ ਕਿ ਨਹੀਂ, ਕਿਉਂਕਿ ਹੁਣ ਉਹ ਮੁਹੱਲੇ 'ਚ ਵੀ ਕਿਤੇ ਨਜ਼ਰ ਨਹੀਂ ਆਉਂਦੇ। ਜਿਹਨਾਂ ਘਰਾਂ 'ਚ ਆਉਂਦੇ ਸਨ ਨਾ, ਉਹ ਵੀ ਖਤਮ ਹੋ ਗਿਆ, ਲੋਕਾਂ ਨੇ ਜ਼ਿਆਦਾਤਰ ਵਾਸ਼ਿੰਗ ਮਸ਼ੀਨ ਖਰੀਦ ਲਈਆਂ ਨੇ, ਜਾਂ ਫਿਰ ਲੋਕ ਦੂਸਰੀ ਦੁਕਾਨਾਂ ਬਣ ਗਈਆਂ ਨੇ ਉੱਥੇ ਦੇ ਆਉਂਦੇ ਨੇ। ਲੇਕਿਨ ਉਹ ਜਿਹੜਾ ਸਿਸਟਮ ਸੀ ਕਿ ਘਰਾਂ 'ਚੋਂ ਆ ਕੇ ਧੋਬੀ ਕੱਪੜੇ ਲੈ ਕੇ ਜਾਂਦੇ ਸਨ, ਹੋਏਗਾ ਜ਼ਰੂਰ, ਹਲੇ ਵੀ ਕਈ ਇਲਾਕਿਆਂ 'ਚ ਜ਼ਰੂਰ ਹੋਏਗਾ, ਲੇਕਿਨ ਉਸ ਤਰ੍ਹਾਂ ਨਹੀਂ, ਕਿਉਂਕਿ ਹੈਦਰਾਬਾਦ 'ਚ ਵੀ ਸ਼ਹਿਰ ਕੋਈ ਇੰਨਾ ਛੋਟਾ ਨਹੀਂ। ਹੈਦਰਾਬਾਦ ਬੇਸ਼ੱਕ ਛੋਟਾ ਸ਼ਹਿਰ ਹੈ, ਲੇਕਿਨ ਇੰਨਾ ਛੋਟਾ ਵੀ ਨਹੀਂ। ਉਸ ਉਦੋਂ ਉਹ ਗਲੀਆਂ ਮੁਹੱਲਿਆਂ 'ਚ ਨਜ਼ਰ ਆਉਂਦੇ ਸਨ ਉਹ, ਅਤੇ ਪਰ ਹੁਣ ਨਹੀਂ ਕਦੇ ਨਜ਼ਰ ਆਏ। ਉਹ ਧੋਬੀ ਜਿਹੜੇ ਨੇ, ਧੋਬੀ ਘਾਟ ਪਤਾ ਨਹੀਂ ਹੈਗੇ ਨੇ, ਰਹੇ ਨੇ ਕਿ ਨਹੀਂ ਰਹੇ, ਕਿਉਂਕਿ ਵਾਸ਼ਿੰਗ ਮਸ਼ੀਨ ਨੇ ਬੜੀ
ਸਹੂਲਤਾਂ ਕਰ ਦਿੱਤੀਆਂ ਨੇ ਲੋਕਾਂ ਦੀਆਂ, ਤੇ ਫਿਰ ਲੋਕ ਜਿਹੜੇ ਨੇ ਜਾਂ ਤੇ ਘਰ ਕੱਪੜੇ ਧੋ ਲੈਂਦੇ ਨੇ, ਤੇ ਮੇਰਾ ਖਿਆਲ ਜ਼ਿਆਦਾਤਰ ਹੁਣ ਲੋਕ ਜਾਂ ਫਿਰ ਹੁਣ ਦਸਤਿਆਬ ਹੋ ਗਿਆ ਕਿ ਤੁਹਾਨੂੰ ਹੈਲਪਰ ਮਿਲ ਜਾਂਦੇ ਨੇ, ਕੰਮ ਕਰਨ ਵਾਲੇ ਨਾਲ ਹੈਲਪ ਕਰਨ ਵਾਲੇ ਲੋਕ ਫਿਰ ਉਹਨਾਂ ਕੋਲੋਂ ਘਰ ਵਿੱਚ ਧੋਆ ਲੈਂਦੇ ਨੇ ਕੱਪੜੇ। ਇਸ ਤਰ੍ਹਾਂ ਉਹ ਸਿਲਸਿਲਾ ਕਾਫੀ ਹੱਦ ਤੱਕ ਘੱਟ ਹੋ ਗਿਆ ਵੇ। ਜਦੋਂ ਲੋਕ ਧੋਬੀ ਨੂੰ ਕੱਪੜਾ ਦਿੰਦੇ ਸਨ, ਧੋਬੀ ਆਉਂਦੇ ਸਨ, ਧੋਬੀ ਕੱਪੜਾ ਲੈ ਕੇ ਜਾਂਦੇ ਸਨ, ਉਹ ਜ਼ਮਾਨੇ ਨਾਯਾਬ ਹੋਏ। ਹੁਣ ਜ਼ਮਾਨੇ ਦੇ ਨਾਲ ਨਾਲ ਚੀਜ਼ਾਂ ਬਦਲਦੀਆਂ ਨੇ, ਅਤੇ ਲਾਜ਼ਮੀ ਜੀ ਗੱਲ ਹੈ ਕਿ ਉਹਨਾਂ ਨੇ ਵੀ ਬਦਲਣਾ ਹੀ ਸੀ। ਪਤਾ ਨਹੀਂ ਉਹਨਾਂ ਦੇ ਬਿਜ਼ਨਸ ਬੰਦ ਹੋ ਗਏ ਨੇ ਜਾਂ ਹਾਲੇ ਚੱਲ ਰਹੇ ਨੇ, ਮੈਨੂੰ ਇਸ ਬਾਰੇ 'ਚ ਜ਼ਿਆਦਾ ਇਲਮ ਨਹੀਂ ਹੈ, ਲੇਕਿਨ ਮੈਂ ਆਪਣੇ ਯਾਦਦਾਸ਼ਤਾਂ ਦੇ ਹਵਾਲੇ ਦੇ ਨਾਲ ਇਹ ਗੱਲ ਕੀਤੀ ਹੈ ਕਿ ਸਾਡੇ ਆਪਣੇ ਮੁਹੱਲੇ ਵਿੱਚ ਸਨ ਅਤੇ ਉਹ ਵੀ ਨਹੀਂ ਰਹੇ। ਬਿਲਕੁਲ ਸਾਡੇ ਦੋ ਘਰ ਛੱਡ ਕੇ ਤੀਸਰਾ ਘਰ ਉਹਨਾਂ ਦਾ ਸੀ, ਚਾਚੇ ਦਾ, ਅਤੇ ਫਿਰ ਅਸੀਂ ਉੱਥੇ ਦੇਖਣੇ ਹੁੰਦੇ ਸਾਂ, ਅੱਖਾਂ ਨਾਲ ਦੇਖਣੇ ਹੁੰਦੇ ਸਾਂ, ਸਾਡੇ ਸਾਹਮਣੇ ਪੱਠੀ 'ਚ ਚਾਚੇ ਨੇ ਕੱਪੜੇ ਪਾੜੇ ਔਰ ਉਹ ਤੋਂ ਬੰਦ ਕਰਨਾ, ਉਹਨੂੰ ਥੱਲੇ ਅੱਗ ਬਾਲਣੀ, ਤੋਂ ਪੱਠੀ ਹੁੰਦੀ ਸੀ ਕੱਪੜੇ ਨਿਚੋੜਨੇ, ਉਹ ਬੜਾ ਹੁੰਦਾ ਸੀ। ਇਸ ਤਰ੍ਹਾਂ ਤਾਰਾਂ 'ਤੇ ਕੱਪੜੇ ਕੱਪੜੇ, ਅਸੀਂ ਜਦੋਂ ਘਰ 'ਚ ਜਾਣਾ ਕੱਪੜੇ ਕੱਪੜੇ, ਅਤੇ ਇੰਨਾ ਕੱਪੜਾ ਧੋਂਦਾ ਸੀ, ਲਾਜ਼ਮੀ ਸੀ ਗੱਲ ਇਹ, ਧੋਬੀ ਸਨ ਅਤੇ ਉਹਨਾਂ ਦਾ ਕੰਮ ਹੀ ਉਹ ਸੀ, ਉਹਨਾਂ ਦਾ ਪੇਸ਼ਾ ਉਹ ਸੀ, ਅਤੇ ਉਹਨਾਂ ਨੇ ਫਿਰ ਉਹੀ ਕੰਮ ਕਰਦੇ ਸਨ। ਅਤੇ ਇਹ ਮੇਰੇ ਬਚਪਨ ਦੀਆਂ ਯਾਦਾਂ ਨੇ। ਹੁਣ ਮੈਨੂੰ ਕਦੀ ਧੋਬੀ ਨਜ਼ਰ ਨਹੀਂ ਆਏ, ਹੁਣ ਅਸੀਂ ਕੱਪੜੇ ਘਰ ਧੋਨੇ। ਅੱਜ ਮੈਂ ਖਾਸੇ ਕੱਪੜੇ ਧੋਤੇ, ਬੈੱਡ ਸ਼ੀਟਾਂ ਵਗੈਰਾ ਉਤਾਰੀਆਂ, ਧੋਤੀਆਂ, ਔਰ ਆਪਣੇ ਛੋਟੇ ਬਲੈਂਕਟ ਵੀ ਧੋ ਲਏ। ਮਤਲਬ ਹਰ ਕਿਸਮ ਦਾ ਕੱਪੜਾ ਅਸੀਂ ਘਰ ਹੀ ਧੋ ਲੈਂਦੇ ਹਾਂ, ਕਰ ਲੈਂਦੇ ਹਾਂ। ਉਸ ਤੋਂ ਮੇਰੇ ਇੱਕਦਮ ਮੇਰੇ ਜ਼ਿਹਨ ਵਿੱਚ ਯਾਦ ਦੇ ਹਵਾਲੇ ਦੇ ਨਾਲ ਆ ਗਈ ਗੱਲ ਕਿ ਕਿਸ ਤਰ੍ਹਾਂ ਧੋਬੀ ਆਉਂਦੇ ਹੁੰਦੇ ਸਨ ਗਲੀਆਂ ਮੁਹੱਲਿਆਂ 'ਚ, ਅਤੇ ਕੱਪੜੇ ਗੱਠਾਂ ਦੀਆਂ ਗੱਠਾਂ ਲੈ ਕੇ ਜਾਣੀਆਂ। ਚਿੱਟੇ ਕੱਪੜਿਆਂ ਵੱਲੋਂ ਉਹਨਾਂ ਨੂੰ ਖਾਸ ਵਸੀਅਤ ਕਹਿ ਲਓ ਜਾਂ ਨਸੀਹਤ ਕਹਿ ਲਓ ਕੀਤੀ ਜਾਂਦੀ ਸੀ ਕਿ ਵੀ ਖੁਦਾ ਦਾ ਵਾਸਤੇ ਚਿੱਟਾ ਕੱਪੜਾ ਨਖੇਰ ਕੇ ਲੈ ਕੇ ਆਇਓ। ਅਕਸਰ ਲੋਕ ਕਹਿੰਦੇ ਸਨ ਵੀ ਸਫੇਦ ਕੱਪੜੇ ਜੋ ਹੈ ਅੱਛੇ ਸੇ ਧੋ ਕੇ ਲੈ ਕੇ ਆਉਣਾ, ਇਨਕੇ ਕੋਲਰ ਸਾਫ਼ ਹੋ, ਇਨਕੇ ਸਾਰਾ ਅੱਛੇ ਸੇ ਸਾਫ਼ ਕਰਨਾ। ਸਫੇਦ ਕੱਪੜੇ ਦੇ ਮੁਤਾਲਿਕ ਬੜੀ ਹਦਾਇਤ ਕੀਤੀ ਜਾਂਦੀ ਸੀ ਕਿ ਵੀ ਚਿੱਟਾ ਕੱਪੜਾ ਜਿਹੜਾ ਧੋਣ ਲੱਗੇ ਚੰਗੀ ਤਰ੍ਹਾਂ ਧੋਈਓ ਉਹਨੂੰ। ਇੱਕ ਹੁੰਦੀ ਸੀ ਨੀਲ, ਇੱਕ ਹੁੰਦੀ ਸੀ ਉਹ ਬਲੀਚ ਟਾਈਪ, ਲੀਕੋ ਕਹਿੰਦੇ ਹੁੰਦੇ ਸਨ ਉਹ, ਫਿਰ ਉਹ ਧੋਬੀ ਪਾਉਂਦੇ ਹੁੰਦੇ ਸਨ, ਅਤੇ ਉਹਨਾਂ ਚਿੱਟਾ ਕੱਪੜਾ ਬੜਾ ਨਿੱਖਰ ਕੇ ਸਾਫ਼ ਹੁੰਦਾ ਸੀ, ਉਹ ਸਾਰਾ ਮੈਲ ਵੈਲ ਕੱਢ ਦਿੰਦਾ ਹੁੰਦਾ ਸੀ। ਇਸ ਤੋਂ ਫਿਰ ਧੋਬੀ ਨੂੰ ਦਿੱਤੇ ਜਾਂਦੇ ਸਨ, ਪਰ ਧੋਬੀ ਨੂੰ ਦੇਣ ਦਾ ਥੋੜ੍ਹਾ ਜਿਹਾ ਇਹ ਵੀ ਨੁਕਸਾਨ ਹੁੰਦਾ ਸੀ ਕਿ ਉਹ ਜਿਹੜੇ ਪਟਕੇ ਮਾਰਦੇ ਸਨ ਨਾ, ਅਤੇ ਬਟਨ ਸ਼ਟਨ ਟੁੱਟ ਜਾਂਦੇ ਹੁੰਦੇ ਸਨ ਕੱਪੜਿਆਂ ਦੇ, ਉਹ ਬਟਨ ਅਕਸਰ ਲਾਉਣੇ ਪੈ ਜਾਂਦੇ ਹੁੰਦੇ ਸਨ ਕਿ ਵੀ ਕੱਪੜੇ ਇਸਤਰੀ ਇਸਤਰੀ 'ਤੇ ਆ ਗਏ, ਕੀਤੇ ਹੋਏ ਪਾਉਣ ਲੱਗੇ ਹੋਏ ਹੋਏ ਹੋਏ, ਇਹ ਤਾਂ ਬਟਨ ਹੀ ਟੁੱਟਿਆ ਪਿਆ ਵੇ, ਅਤੇ ਉਹ ਫਿਰ ਇਹ ਥੋੜ੍ਹਾ ਜਿਹਾ ਮਸਲਾ ਹੁੰਦਾ ਸੀ। ਵੈਸੇ ਆਵੇ ਬੜੀ ਸਹੂਲਤ ਸੀ ਲੋਕਾਂ ਨੂੰ ਕਿ ਕੱਪੜੇ ਧੋ ਦੇ ਦੇਵੋ ਅਤੇ ਇਸਤਰੀ ਕੀਤੇ ਕਿਰਾਏ ਆ ਜਾਣਗੇ ਅਤੇ ਤੁਸੀਂ ਚੁੱਕ ਕੇ ਪਾ ਲੈਣੇ ਨੇ। ਅਤੇ ਉਹ ਜ਼ਮਾਨੇ ਨਾਯਾਬ ਹੋਏ। ਹੁਣ ਵੀ ਹੈਗੇ ਨੇ ਲੋਕ ਧੋਬੀ ਕੋਲੋਂ ਧੋਆਉਂਦੇ ਨੇ, ਧੋਬੀ ਦੇ ਕੋਲ ਕੱਪੜੇ ਭੇਜੇ ਜਾਂਦੇ ਨੇ ਕਰਦੇ, ਲੇਕਿਨ ਉਸ ਤਾਦਾਦ ਵਿੱਚ ਉਹ ਚੀਜ਼ਾਂ ਨਹੀਂ ਨੇ ਜਿਸ ਤਰ੍ਹਾਂ ਪਹਿਲੇ ਸਨ ਕਿ ਗਲੀਆਂ ਮੁਹੱਲਿਆਂ ਵਿੱਚ ਇਹ ਚੀਜ਼ਾਂ ਜ਼ਿਆਦਾਤਰ ਲੋਕਾਂ ਦੇ ਘਰਾਂ 'ਚ ਲੱਗੇ ਹੁੰਦੇ ਸਨ, ਉਹਨਾਂ ਦਾ ਪੇਸ਼ਾ ਸੀ, ਰੋਜ਼ਗਾਰ ਸੀ, ਉਹ ਲੋਕਾਂ ਨੂੰ ਵੀ ਸਹੂਲਤ ਹੋ ਜਾਂਦੀ ਸੀ। ਹੁਣ ਉਹ ਚੀਜ਼ ਨਹੀਂ ਹੈ। ਹੁਣ ਐਵੇਂ ਕਿ ਵਾਸ਼ਿੰਗ ਮਸ਼ੀਨ ਨੇ ਕਾਫੀ ਹੱਦ ਤੱਕ ਮਸਲੇ ਹੱਲ ਕਰ ਦਿੱਤੇ ਨੇ ਕਿ ਵਾਸ਼ਿੰਗ ਮਸ਼ੀਨ 'ਚ ਪਾਓ ਕੱਪੜਾ ਅਤੇ ਧੋ ਲਵੋ। ਹੁਣ ਜ਼ਿਆਦਾ ਧੋਬੀ ਦੀ ਜ਼ਰੂਰਤ ਮਹਿਸੂਸ ਨਹੀਂ ਹੁੰਦੀ ਹੈ ਲੋਕਾਂ ਨੂੰ ਕਿ ਹੁਣ ਜਿਹੜਾ ਦਸਤਿਆਬ ਨੇ ਘਰ ਵਿੱਚ ਹੀ ਸਹੂਲਤਾਂ। ਅਤੇ ਇਹ ਧੋਬੀ ਦੇ ਹਵਾਲੇ ਨਾਲ ਮੇਰੀਆਂ ਬਚਪਨ ਦੀਆਂ ਯਾਦਾਂ ਸਨ, ਜੇ ਥੋੜ੍ਹੇ ਜਿਹੇ ਉਹ ਸੀ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਿਆ। ਅਤੇ ਹੁਣ ਫਿਰ ਮੈਂ ਚੱਲ ਰਹੀ ਹਾਂ, ਫਿਰ ਇਨਸ਼ਾਅੱਲਾ ਅਸੀਂ ਕਿਸੇ ਨਵੀਂ ਗੱਲ ਦੇ ਨਾਲ, ਨਵੀਂ ਯਾਦ ਦੇ ਨਾਲ, ਕਿਉਂਕਿ ਹਰ ਗੱਲ ਜਿਹੜੀ ਹੈ ਨਾ ਉਹ ਪਿੱਛੇ ਕਿਸੇ ਨਾ ਕਿਸੇ ਯਾਦ ਦੇ ਨਾਲ ਜੁੜੀ ਹੈ। ਕੋਈ ਐਸਾ ਤੁਹਾਡੇ ਦਿਨ ਨਹੀਂ ਜਾਂਦਾ ਕਿ ਤੁਹਾਨੂੰ ਪਿੱਛੇ ਦਾ ਕੋਈ ਯਾਦ ਨਾ ਕਿ ਅਸੀਂ ਇਹ ਖਾਂਦੇ ਸਾਂ, ਅਸੀਂ ਇਸ ਤਰ੍ਹਾਂ ਖੇਡਦੇ ਸਾਂ, ਅਸੀਂ ਇਸ ਤਰ੍ਹਾਂ ਸੋਨੇ ਸਾਂ, ਇਸ ਤਰ੍ਹਾਂ ਬਾਜ਼ਾਰ ਜਾਂਦੇ ਸਾਂ, ਇਹ ਕੁਛ ਕਰਨੇ ਸਾਂ। ਤਾਂ ਉਹ ਸਾਰੀਆਂ ਚੀਜ਼ਾਂ ਹਾਫਜ਼ਿਆਂ ਵਿੱਚ ਨੇ। ਇਹ ਹੋ ਨਹੀਂ ਸਕਦਾ ਕਿ ਤੁਸੀਂ ਭੁੱਲ ਜਾਓ। ਰੋਜ਼ ਦੇ ਹਿਸਾਬ ਦੇ ਨਾਲ ਕੋਈ ਨਾ ਕੋਈ ਚੀਜ਼ ਤੁਹਾਨੂੰ ਫਿਰ ਆਪਣੀ ਯਾਦ ਆ ਜਾਂਦੀ ਹੈ ਪਿਛਲੀ ਗੁਜ਼ਰੀ ਹੋਈ, ਅਤੇ ਫਿਰ ਅਸੀਂ ਤੁਹਾਡੇ ਨਾਲ ਬੈਠ ਕੇ ਸ਼ੇਅਰ ਕਰ ਲੈਂਦੇ ਹਾਂ ਅਤੇ ਉਹਨੂੰ ਕਰ ਲੈਂਦੇ ਹਾਂ। ਧੋਬੀ ਦੇ ਹਵਾਲੇ ਦੇ ਨਾਲ ਜੋ ਮੇਰੇ ਜ਼ਿਹਨ 'ਚ ਗੱਲਾਂ ਸਨ, ਬੜਾ ਮੁਸ਼ੱਕਤ ਵਾਲਾ ਕੰਮ ਸੀ, ਬਹੁਤ ਮਿਹਨਤੀ ਲੋਕ ਸਨ ਜਿਹੜੇ ਸਨ, ਲੋਕਾਂ ਨੂੰ ਘਰ ਜਾ ਕੇ ਅਤੇ ਉਹ ਦਿੰਦੇ ਸਨ, ਕੱਪੜੇ ਧੋ ਕੇ ਪਹੁੰਚਾਉਂਦੇ ਸਨ, ਕਰਦੇ ਸਨ, ਬਹੁਤ ਮਿਹਨਤੀ। ਅਤੇ ਹੁਣ ਮੈਂ ਚੱਲ ਰਹੀ ਹਾਂ, ਇਨਸ਼ਾਅੱਲਾ ਫਿਰ ਅਸੀਂ ਇੱਕ ਨਵੀਂ ਯਾਦ ਦੇ ਨਾਲ, ਨਵੀਂ ਗੱਲ ਦੇ ਨਾਲ ਫਿਰ ਤੁਹਾਡੀ ਖਿਦਮਤ ਵਿੱਚ ਆ ਜਾਵਾਂਗੇ। ਅਤੇ ਅਗਰ ਤੁਹਾਨੂੰ ਅੱਛਾ ਲੱਗਿਆ ਹੋਵੇ ਨਾਯਾਬ ਜ਼ਮਾਨੇ ਦੀ ਗੱਲ ਸੁਣਨਾ ਅਤੇ ਕਰਨਾ, ਅਤੇ ਖੁਦਾ ਦਾ ਵਾਸਤਾ ਵੀ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਅਤੇ ਮੈਨੂੰ ਕੋਮੈਂਟ ਕਰਿਆ ਕਰੋ। ਤੁਸੀਂ ਅਗਰ ਵੀਡੀਓ ਦੇਖਦੇ ਹੋ ਤਾਂ ਤੁਸੀਂ ਅਗਰ ਕੋਮੈਂਟ ਕਰ ਦਿਓਗੇ, ਯਕੀਨ ਮੰਨੋ ਬੜੀ ਖੁਸ਼ੀ ਹੁੰਦੀ ਹੈ, ਫਿਰ ਮੈਨੂੰ ਪਤਾ ਚੱਲਦਾ ਕਿਹਨੇ ਵੀਡੀਓ ਦੇਖੀ ਹੈ।
ਤੇ ਕਿਹਨੇ ਨਹੀਂ ਦੇਖੀ ਹੈ, ਥੋੜ੍ਹਾ ਜਿਹਾ ਹੌਸਲਾ ਹੋ ਜਾਂਦਾ, ਥੋੜ੍ਹਾ ਜਿਹਾ ਕਿਸੇ ਦਾ ਦਿਲ ਰੱਖ ਲਵੋ, ਕਿਸੇ ਨੂੰ ਖੁਸ਼ ਕਰ ਦਵੋ, ਇਹਦੇ ਵਿੱਚ ਕੋਈ ਖਰਚਾ ਨਹੀਂ ਹੁੰਦਾ ਤੁਹਾਡਾ। ਤੇ ਅੱਲਾ ਹਾਫਿਜ਼ ਤੇ ਰੱਬ ਰਾਖਾ।